इस वीडियो कॉपीराइट फेयर यूज का इस्तेमाल किया गया है, जिस तरह केस के वर्तियां गई किसी भी वीडियो से कोई भी कॉपीराइट स्ट्राइक नहीं पा सकते। जे कोई कॉपीराइट स्ट्राइक पाता है तो अकॉर्डिंग टू एक्ट उन वापस कॉपीराइट स्ट्राइक मिलेगी। इस करके अपनी निक्की दा रिश्ता ना दो तो वीडियो बस एंजॉय करो। नमस्ते शार्क, आज तक आपने देखे होंगे विदेशी एनिमे कैरेक्टर्स, बट आपने कभी सोचा है क्यों नहीं है हमारे पास अपना कोई देसी एनिमे? जिस मार्केट गैप को देखते हुए हम प्रेजेंट करने जा रहे हैं अपना एक देसी पंजाबी एनिमे चुप्पा दास, और इसके लिए हमारी आस्क है 5,000 रुपए फॉर 100% ऑफ इक्विटी। जितने का जो लोलोपिन का टीका मिल रहा है उतने में तो आजकल रशियन भी नहीं आती। आउट हूँ मैं भी, आउट हूँ। क्या कर रहे हैं यार तू? सर ऐसा नहीं है, मैंने खुद प्रॉब्लम देखी है और इसके कुछ फंक्शंस भी हैं, जैसे इसके बालों पर आप तेल लगाकर मशाल भी बनाकर घूम सकते हो। जो प्रोडक्ट है ना, मतलब इससे वाहियात प्रोडक्ट। सर आप इसकी शक्ल पे मत जाइए, आप इसके लिप्स पे अपनी मम्मी की लिपस्टिक भी ट्राई कर सकते हो। लव योर क्रिएटिविटी, उस वजह से आई एम आउट। मैडम आपको तो मैंने वैसे भी कंसीडर नहीं किया। जो इसका नाम है जैसल में छुपे मारता है। हाँ बिल्कुल मारता है, अभी मारेगा जा। ठीक है डन। लैंड जड़ा है सराने पटना, ओ जादी चढ़ाई ने नी कदे कटना। असल कंगना रनौत ने हाल ही विच इंस्टाग्राम स्टोरी शेयर कीती है, जिस विच उसने शुभ दा गीत लगा के एक बच्चे दी तस्वीर शेयर कीती है। कंगना देख मेरे को एक पुरानी निकल आई टा, चलदी ता नहीं हैगी पर स्टैंड एदा भी हैगा। कल्ली इत्थे नहीं दूजे पासे भी बड़ी लगी सी, कदे कहंदी सी अनंत अंबानी बड़ा क्यूट है, बड़ा हंबल है, मैं छोटे हुंदे नूं नूं ना खेडदी रही हां पर अंबानी ने ते टुई नहीं मारी। उधर अपने वाले अद्दे ता मेरे अंदर अंबानी दी नूं नूं देख के मुठ मारी जांदे। सारे अपनी जियो की सीमा बंद करवानी। अरे बताओ, एक जगह हाथी का जकूजी चलता है, दूसरी जगह हाथी का स्पा चल रहा है। चिकड़ी बड़ी गल है, हाथी का इंटरव्यू भी तो चल रहा। छोटे प्रार्शने करते सारे सिंगर फेल, कहते इन रौनक जामनगर च नहीं लगी जिनी आप लावे जो फ्रेश होटल मिल के बा पावे सारे छटके ठोकेंगे लिपस्टिक वाला घोड़ा दवांगे खट्टा मिठा तो कौड़ा लोड़ा। सब तो पहला आस्ट्रेलिया की ड्रामा क्वीन ते आई है जिन्हें गाना तक किया पर आर्टिस्ट वाली फीलिंग पूरी लै गई। भैन दे जाव्या ना तेनू लिखने लगे शर्माई ने लिख के अपलोड कर लगे मोस्ट वेटेड पॉडकास्ट। एडा कहता तू डीआर कूपर नू बुला लिया, पूरी होशो आवाज च इहो जी अपनी रील बना के बस लोगों नू बड़ा पछवाड़ा दिखा रही हुंदी है, ते पाजी दे रहे ने इहनू सेलिब्रिटी फील। सो अज मेरे नाल बहुत ही खास मेहमान जुड़े आ जिन्हां ने अपनी जर्नी एज अ इन्फ्लुएंसर स्टार्ट कीती सी, बट ओह अज साडे नाल एज अ आर्टिस्ट गलबात करनगे। आर्टिस्ट पॉडकास्ट के चक्कर मेरा भी इन्नी पॉलिश नहीं करी दी होंगी, वैसे तो ये है नहीं जो होंगे अज उन्होंने मुंह दिखने लग जाता। पहला तो बहुत बहुत मुबारक थोड़े गाने दियाँ, बहुत सोहना गाना लग्या, बहुत ज्यादा प्यार दे रहे सारे जाने, तो वधिया लग रहा है, फीलिंग किदा आ रही है गाने तो बाद? वापस कर दो फोटो, मैं नहीं व्याह कराना इस मुंडे नाल। बीबी सिद्धा भी कह सकती थी कि हजे व्याह नहीं कराना पर इस मुंडे नाल नहीं कराना, बस पर्सनल। ते बाई हुणे विचारे इन्ने डाउन टू अर्थ ने कि इस गल ते भी थले लगे कन पुठे होंगे हरकत ही ने जो साफ साफ दिख दिया भाई, इन्हें डर के रहा कि आप सीरी भी होली बाद बुला कदे ना घर वाली वांगू गल पै जे। काम वाली शक्ल ने जिन्हों तुसी डर डरी समझी, जेड़ा बंदा धुप्पे काम करेगा ना जब मेहनत करेगा अही शक्लां हुंदियां ना, अही शक्लां हुंदियां जो कर जब बड़े आ रहा होना ना। तो आ फोटो ले जा तू ते ए वापस कर या जो विछोला सीगा उनू के वापस कर या उनू कह दे कि असी नहीं कह सकदे तू ते साडे हत्थों बाहर है। आहो अपने कट्टे बच्चे दा ते घर दे नू पता ही हुंदा ते भाई खुला पीस लेके भी खुश है। तू ते साडे हत्थों बाहर है, ओ मेरी बीवी है, मैं उनू प्यार करना वा। मेरी गल सुन बिरा वीर, जे कुछ बोल नहीं सकदा एसएस हेल्प वाले इशारी करदे समझ आवांगे। मतलब ओ हां नू ना उन्होंने इदां ले लिया भी कुड़ी ने हां करती मसा हां कीती है, हुण इनू बस तोड़ दो, हुण इनू कढ दो करो भी हुण इनू। आहो आहो तोड़ दो तोड़ दो तोड़ दो, तो पहला खुद निकल जे। एहो जी दा महल्ले च नाम हुंदा रज्जी ते स्टीली आके रोज कर लेंदी। पिंड च इन्ने कोठे टप्पे हुंदे, इन्ने कोठे टप्पे हुंदे कि जे ओलंपिक च जाके ऑब्सटेकल रेस दौड़ी ना तो इंडिया के गोल्ड मेडल पक्का सी। व्यूअर के फिर मॉडलिंग कर मेरा भाई बोल नहीं सकता था, बोलने लगा। वीर ने प्रूव करता कि जीप कली
ਚੱਟਣ ਨੂੰ ਨਹੀਂ ਰੱਖੀ। ਮੈਂ ਕੁਝ ਨਹੀਂ ਕਹਿ ਸਕੀ ਉਹਦੇ ਵਿੱਚ ਕਿ 2 ਦਿਨ ਬਾਅਦ ਮੇਰਾ ਵਿਆਹ ਹੈ। ਮੈਨੂੰ ਤਾਂ ਸਮਝ ਹੀ ਨਾ ਆਵੇ ਲਾਈਕ ਮੇਰੇ ਨਾਲ ਹੋ ਕੀ ਗਿਆ ਹਨਾ। ਵੀ ਲਾਈਕ ਗੱਲ ਹੋ ਰਹੀ ਹੈ ਅਨਟੋਲਡ ਸਟੋਰੀ ਆਫ ਮੈਰਿਜ ਤੇ ਸੁਣਾ ਦੋ ਮੈਂ ਇੱਧਰ ਆਏ ਨੇ ਜਿਵੇਂ ਬਹੁਤ ਵੱਡਾ ਹਾਦਸਾ ਹੋਇਆ ਹੁੰਦਾ। ਸੋ ਆਈ ਵਾਸ ਲਾਈਕ ਯਾਰ ਮੇਰੇ ਨਾਲ ਕੀ ਹੋ ਗਿਆ, ਮੇਰੇ ਨਾਲ ਕੀ ਹੋ ਗਿਆ, ਬਟ ਠੀਕ ਆ ਕੋਈ ਗੱਲ ਨਹੀਂ। ਪਰ ਉਦੋਂ ਲਾਟਰੀ ਪਾਈ ਸੀ ਮੇਰੇ ਮਾਪਿਆਂ ਨੇ ਮੇਰੇ ਵਾਸਤੇ, ਪਰ ਮੇਰੀ ਲਾਟਰੀ ਬਹੁਤ ਤਗੜੀ ਨਿਕਲੀ ਆ। ਆਹੋ ਤਗੜੀ ਲੱਗਣੀ ਹੈ ਜਦੋਂ ਘਰ ਵਾਲਾ ਝੁੱਡੂ ਮਿਲ ਗਿਆ, ਜਿਹੜਾ ਆਪਣੀ ਘਰ ਵਾਲੀ ਨੂੰ ਕੈਮਰਾ ਫੜ ਕੇ ਕਹਿੰਦਾ ਖੁਦ ਮੁੰਡ ਤੇ ਫੋਕਸ ਕਰਾ। ਉਹ ਤੋਂ ਦੋਵਾਂ ਦੀ ਅੰਡਰਸਟੈਂਡਿੰਗ ਭੈਣ ਭਰਾਵਾਂ ਵਾਲੀ ਹੈ। ਜੇ ਮੇਰੇ ਤੇ ਯਕੀਨ ਨਹੀਂ ਹੈਗਾ ਤੁਸੀਂ ਖੁਦ ਦੇਖ ਲਓ। ਬਿਹਾਈਂਡ ਦ ਸੇਇੰਗਸ कुछ डिफरेंट होने किधरे नहीं मिलना। किन्ना पोला है मेरा पांजा, जो हो गया वो हो गया, जो है वो है। साले होर तेनू पूनम पांडे चाहिदी सी जो देन तो पहला फोर प्ले करे। बाकी वीर दे अंदर किन्ना दर्द है बेचारे दी बोली तो पता लग जांदा। मैनू तो लगता जे कुछ गलत बोल दिंदा होगा तेरी बांह मरोड़ के उत्ते ਕੁੜੀ ਵੀ ਮਾਰਦੀ ਹੋਣੀ ਆ। ਕੀ ਮੈਂ ਪਹਿਲੇ ਨਾ ਆਪਣੀਆਂ ਵੀਡੀਓਜ਼ ਬਣਾ ਬਣਾ ਕੇ ਨਾ ਪ੍ਰਾਈਵੇਟ ਕਰ ਦਿੰਦੀ ਹੁੰਦੀ ਸੀ। ਫਿਰ ਕੀ ਹੋਇਆ ਕਿ ਇੱਕ ਦਿਨ ਨਾ ਇਹ ਆਏ ਤਾਂ ਮੈਨੂੰ ਕਹਿੰਦੇ ਕਿ ਤੂੰ ਵੀਡੀਓਜ਼ ਕ੍ਰੀਏਟ ਕਰਦੀ ਰਹਿੰਦੀ ਆ ਹਨਾ। ਸੋ ਜੇ ਤੇਰੇ 'ਚ ਟੈਲੈਂਟ ਹੈ ਤੂੰ ਇੰਨਾ ਸੋਹਣਾ ਕਰਦੀ ਹੈ ਤੂੰ ਅੱਗੇ ਕਿਉਂ ਨਹੀਂ ਕਰਦੀ? ਦੈਨ ਮੈਂ ਕਿਹਾ ਚੱਲ ਤੂੰ ਨਹੀਂ ਕਰਨਾ ਮੈਂ ਕਰ ਦੇਣਾ। ਨਹੀਂ ਪਰ ਉਸ ਕੀਤੀ ਉਹ ਵੀ ਦੱਸ ਦਿੰਦੀ ਆ। ਮੈਂ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਸੀਗੀ। ਜਿਹੜੇ ਹਿਸਾਬ ਨਾਲ ਤੂੰ ਡਿਪਰੈਸ਼ਨ 'ਚ ਕੱਢਣ ਨੂੰ ਫਿਰਦਾ ਨਾ ਮਾਮਾ, ਇਹਨੇ ਉੱਧੇ ਨਿਕਲ ਜਾਣਾ। ਚਲੋ ਇਹਨਾਂ ਦੇ ਰੰਡੀ ਰੋਣੇ ਨੂੰ ਛੱਡੀਏ ਤੇ ਅਸਲੀ ਰੰਡ ਤੇ ਆਈਏ। ਕਹਿੰਦੇ ਢਿੱਲੋ ਬਰੇ ਡੈਕਸ ਦੁਬਾਰਾ ਸੁਰਖੀਆਂ 'ਚ ਆ, ਪਰ ਵਾਪਸੀ ਕਰਨ ਦਾ ਤਰੀਕਾ ਥੋੜਾ ਸੈਕਸ਼ੂਅਲ ਆ। ਬੀਬਾ ਰਾਮਦੇਵ ਨੇ ਕਿਹੜਾ ਨਵਾਂ ਆਸਣ ਕੱਢ ਦਿੱਤਾ, ਹੁਣ ਕੋਈ ਡੋਗੀ ਬਣਾਉਂਦਾ ਨਹੀਂ ਤਾਂ ਦੀਦੀ ਨੂੰ ਆਪ ਹੀ ਸ਼ੌਂਕ ਪਿਆ ਸਨੈਪਚੈਟ ਤੇ ਬਣ ਬਣ ਕੇ ਦਿਖਾਉਂਦਾ। ਹੁਣ ਹੁਣ ਇਹ ਫੋਟੋ ਤੋਂ ਮੈਂ ਕੀ ਸਮਝਾ? ਓਬਵੀਅਸਲੀ ਯਾਰ ਤੂੰ ਆਪਣੀ ਸੂਈ ਕੁੱਤੀ ਵਾਲੀ ਸ਼ਕਲ ਤਾਂ ਦਿਖਾ ਨਹੀਂ ਰਹੀ, ਕੁਛ ਹੋਰ ਹੀ ਦਿਖਾ ਰਹੀ ਹੈ। ਇਹ ਘੋੜ ਆਸਣ ਕਰਨ ਦੇ ਪਿੱਛੇ ਕੀ ਰੀਜ਼ਨ ਹੈ? ਸਨੈਪਚੈਟ ਤੇ ਫੋਲੋਅਰ ਲੈਣਾ ਤੇ ਫੋਲੋਅਰ ਲੈਣ ਪਿੱਛੇ ਬੀਬੀ ਇੱਥੇ ਨਹੀਂ ਰੁਕਦੀ। ਸਹੀ ਆ ਪਿਛੇ ਕਹਿ ਰੰਗ ਬਰੰਗੀਆਂ ਲਾਈਟਾਂ ਲਾ ਤੇ ਆਪਣੀ ਹੀਰਾ ਮੰਡੀ ਖੋਲ ਲੈ। ਕਿਉਂ ਕਰਦੀਆਂ ਕਿਸਤੋੜਾਂ ਵਾਲੇ ਕੰਮ ਕਿਉਂ ਕਰਦੀਆਂ? ਕੋਈ ਅੱਗੇ ਅੱਗੇ ਜਾ ਕੇ ਵਿਆਹ ਵੀ ਨਹੀਂ ਕਰਾਉਣਾ ਕਿ ਸਾਰੀ ਜ਼ਿੰਦਗੀ ਬਸ ਢਿੱਲੋਂ ਨੂੰ ਯਾਦ ਕਰਕੇ ਉੱਗ ਲੈਣੀਆਂ। ਨਾਲੇ ਇਹ ਤਾਂ ਇੰਟਰਵਿਊ 'ਚ ਕਹਿੰਦੀ ਸੀ ਕਿ ਸਾਡੇ ਕੋਲ ਪੈਸਾ ਹੀ ਬੜਾ ਤੇ ਹੁਣ ਪੈਸਾ ਕਮਾਉਣ ਲਈ ਕੀ ਕਰਨਾ ਪੈ ਰਿਹਾ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਮਨਸੰਧੂ। ਜੇ ਤੁਸੀਂ ਵਟਸਐਪ ਆਈਡੀ ਹੈਕ ਕਰਾਉਣਾ ਚਾਹੁੰਦੇ ਹੋ ਜਾਂ ਲੋੜੀ ਦਿਓ ਵਿੱਚ ਵੜ ਜਾਓ ਵਿੱਚ। ਇੰਨੀ ਡੀਪ ਰਿਸਰਚ ਕਿਤੇ ਹੋਰ ਕੀਤੀ ਹੁੰਦੀ ਤਾਂ ਅੱਜ ਪੰਜਾਬ ਦੇ ਹਰ ਪਿੰਡ 'ਚੋਂ ਦੋ ਦੋ ਐਲਬਮ ਐਸਟਾਂ ਨਿਕਲਦੇ। ਸਾਲੇ ਅੱਖਾਂ ਨਾਲ ਮਾਪ ਲੈਂਦੇ ਨੇ ਕਿ ਹੱਥ 'ਚ ਕਿੰਨੇ ਕੂਲੇ ਕੂਲੇ ਲੱਗਣਗੇ। ਉਹ ਛੱਡੋ, ਉਹਦੀ ਗੱਲ ਤੇ ਧਿਆਨ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਮਨਸੰਧੂ। ਜੇ ਤੁਸੀਂ ਵਟਸਐਪ ਆਈਡੀ ਹੈਕ ਕਰਾਉਣਾ ਚਾਹੁੰਦੇ ਹੋ ਆ ਜਾ ਚੁੰਬੀ ਮਾਰ ਕੇ ਵਿੱਚ ਵੜ ਜਾ ਸਾਲੇ, ਹੁਣ ਫਿਰ ਨਹੀਂ ਹਟੇ, ਇਹਨੂੰ ਤਾਂ ਸ਼ਰਮ ਹੈ ਨਹੀਂ, ਮੈਂ ਢੱਕ ਦਿੰਨਾ। ਜੇ ਤੁਸੀਂ ਵਟਸਐਪ ਆਈਡੀ ਹੈਕ ਕਰਾਉਣਾ ਚਾਹੁੰਦੇ ਹੋ ਜਾਂ ਇੰਸਟਾ ਆਈਡੀ ਹੈਕ ਕਰਾਉਣਾ ਚਾਹੁੰਦੇ ਹੋ ਜਾਂ ਸਨੈਪਚੈਟ ਆਈਡੀ ਹੈਕ ਕਰਾਉਣਾ ਚਾਹੁੰਦੇ ਹੋ, ਓ ਪੈਂਚਰ ਟੂਬ ਦੀ ਮੂੰਹ ਵਾਲੀਏ, ਆਪਣਾ ਘਰ ਵਸਿਆ ਨਹੀਂ ਕਿਸੇ ਦਾ ਖਰਾਬ ਨਾ ਕਰ। ਆਈਡੀ ਹੈਕ ਕਰਾ ਲਓ, ਜਿਹੋ ਜਿਹੇ ਇਲੀਗਲ ਕੰਮ ਤੂੰ ਪ੍ਰਮੋਟ ਕਰ ਰਹੀ ਹੈ ਤੇਰੇ ਚਿੱਤਰਾਂ ਦਾ ਮਾਸ ਵੀ ਹੈ ਨਹੀਂ, ਪੜੇ ਬਹੁਤ ਜ਼ੋਰ ਦੀ ਵੱਜਣਗੇ। ਜਾਂ ਪੰਜਾਬੀ ਫਾਲੋਅਰਸ ਲੈਣਾ ਚਾਹੁੰਦੇ ਹੋ ਜਾਂ ਇਹ ਕੰਮ ਸਿੱਖਣਾ ਚਾਹੁੰਦੇ ਹੋ? ਫਾਲੋਅਰ ਬੀਬਾ ਜੀ ਪੈਸੇ ਅਸੀਂ ਦਿੰਦੇ ਹਾਂ, ਤੂੰ ਲੈ ਲਾ, ਜੋ ਇਹੋ ਜਿਹੇ ਗੰਦੇ ਕੰਮ ਨਾ ਕਰਨੇ ਪੈਣ। ਇਹਨਾਂ ਨੂੰ ਪਤਾ ਹੈ ਨਾ ਕਿ ਉਦਾਂ ਦੀ ਮੇਰੀ ਕਿਸੇ ਨੇ ਐਡ ਦੇਖਣੀ ਨਹੀਂ, ਥੋੜੇ ਜਿਹਾ ਕਲੀਵਜ਼ ਦਿਖਾ ਦਿਓ ਤੇ ਬਾਅਦ 'ਚ ਇਹੋ ਜਿਹੀ ਕਹੂਗੀ ਇਹ ਤਾਂ ਬ੍ਰਾਂਡ ਦੀ ਰਿਕੁਆਇਰਮੈਂਟ ਸੀ। ਵੈਸੇ ਹੁਣ ਸੀਰੀਅਸ ਨੋਟ, ਧੰਨੇ ਯਾਰ ਢਿੱਲੋਂਪ੍ਰੀਤ, ਜਿਹੜਾ ਇੰਨਾ ਚਿਰ ਇੰਨਾ ਕੱਟ ਗਿਆ, ਇਹੋ ਜਿਹੀ ਸ਼ਕਲ ਸਵੇਰੇ ਉੱਠ ਕੇ ਲਾਗੇ ਪਈ ਦੇਖਣੀ ਸੌਖੀ ਥੋੜੀ ਆ। ਇਹੋ ਜਿਹੀ ਨੂੰ ਬੰਦਾ ਬਲੋ ਵਾਲੀ ਨੌਕਰੀ ਕਰਾਉਣ ਲੱਗਿਆ ਵੀ ਸੋਚਦਾ ਹੁੰਦਾ ਕਿ ਕਰਾਵਾਂ ਕਿੰਨੇ ਕਰਾਵਾਂ, ਇਹਦਾ ਕੀ ਪਤਾ ਸਾਲੀ ਦੰਦੀ ਨਾ ਵੜ ਦੇ। ਇਹਨੂੰ ਇਹੀ ਸਲਾਹ ਹੈ ਕਿ ਆ ਫੁੱਦੂ ਕੰਮ ਕਰਨੇ ਬੰਦ ਕਰ ਦੇਣੀ ਤਾਂ ਉਹ ਦਿਨ ਵੀ ਦੂਰ ਨਹੀਂ ਜਦੋਂ ਥੱਲੇ ਇਹੋ ਜਿਹੇ ਕਮੈਂਟ ਆਇਆ ਕਰਨਗੇ। ਰੰਡੀ ਬਾਬੂ ਰੰਡੀ ਮਾਨਟਨ ਚੂੜਨ ਰੰਡੀ ਰੰਡੀ ਬਾਬੂ ਰੰਡੀ। ਜੇ ਪ੍ਰੋਮੋਸ਼ਨ ਕਰਨੀ ਆ ਤੇ ਡੋਲਰ ਮੀਡੀਆ ਵਾਲੇ ਭੱਜ ਵਾਂਗੂ ਕਰੋ। 6.5 ਫੁੱਟ ਦੇ ਗੱਭਰੂ ਦੇ ਨਾਲ ਗੱਲ ਕਰਨ ਲੱਗੇ ਆ ਬਾਈ, ਹਮੇਸ਼ਾ ਗ੍ਰੇਟ ਪੰਜਾਬ ਸੁਪਰ ਮਾਰਕੀਟ ਰਹਿੰਦੇ ਨੇ ਬਾਈ। ਸਿੱਧਾ ਕਹਿ ਕਮਲਾ ਆ ਜਾ ਘਰ ਹੈ ਨਹੀਂ ਜੋ 24 ਘੰਟੇ ਸੁਪਰ ਮਾਰਕੀਟ ਹੀ ਰਹਿੰਦਾ। ਬਾਈ ਹਮੇਸ਼ਾ ਗ੍ਰੇਟ ਪੰਜਾਬ ਸੁਪਰ ਮਾਰਕੀਟ ਰਹਿੰਦੇ ਨੇ, ਕੀ ਸੀਕ੍ਰੇਟ ਆ ਤੁਹਾਡੀ ਹੈਲਥ ਦਾ ਹਾਈਟ ਦਾ? ਬਾਈ ਉਰੇ ਸੇਲ ਲੱਗਦੀ ਰਹਿੰਦੀ ਆ ਤੇ ਜਿਵੇਂ ਆਪਾਂ ਦੁੱਧ ਪਨੀਰ ਦਹੀਂ ਪੰਜੀਰੀ ਖੁੱਲੀ ਖਾਈਦੀ। ਅੱਛਾ ਜੀ, ਲੰਬੇ ਹੋਣ ਦਾ ਇਰਾਜ ਆ ਤੇ 4 ਕੁ ਦਿਨ ਬਾਅਦ ਭਾਜੀ? 6.5 ਫੁੱਟ ਦਾ ਗੱਭਰੂ, 2.5 ਫੁੱਟ ਦਾ ਰਹਿ ਗਿਆ ਬਾਈ, ਪਰੇਸ਼ਾਨ ਲੱਗ ਰਹੇ ਹੋ, ਕੀ ਹੋ ਗਿਆ? ਕੁਛ ਨਹੀਂ, ਸੇਲ ਮੁੱਕ ਗਈ ਹੋਣੀ। ਇਹ ਕੰਮ ਨਹੀਂ ਕਿ ਸਿੰਪਲ ਜੀ ਐਡ ਕਰ ਲੈਣ, ਸਕ੍ਰਿਪਟਿੰਗ ਤਾਂ ਭਾਜੀ ਨਹੀਂ ਵਜੇ ਕਰਦੇ ਨੇ ਕਿ ਡੁੱਬਦੇ ਬਾਲੀਵੁੱਡ ਨੂੰ ਬਸ ਬਾਈ ਬਚਾ ਸਕਦਾ। ਬ੍ਰੈਂਪਟਨ ਦਾ ਵੇਅਰ ਹਾਊਸ ਬੰਦ ਹੋ ਰਿਹਾ ਜੀ, ਬ੍ਰਾਂਡ ਨਿਊ ਕੁਈਨ ਸਾਈਜ਼ ਦਾ ਬੈੱਡ ਤੁਹਾਨੂੰ ਮਿਲੇਗਾ। ਤੇਰਾ ਕੋਈ ਕਸੂਰ ਨਹੀਂ, ਆਪਾਂ ਹੀ ਫੁੱਦੂਆ ਜਿਹਨੇ ਟਿਕਟੋਕ ਡਾਊਨਲੋਡ ਕਰ ਲਈ। ਬ੍ਰੈਂਪਟਨ ਦਾ ਵੇਅਰ ਹਾਊਸ ਬੰਦ ਹੋ ਰਿਹਾ ਜੀ, ਬ੍ਰਾਂਡ ਨਿਊ ਵੀਰੇ ਉੱਥੇ ਬੈੱਡ ਆ, ਗੋਰੀ ਨਹੀਂ ਰੱਜ ਰਹੀ, ਜੋ ਸਾਲੀ ਦੇ ਵਿਆਹ ਤੇ ਜੀਜਾ ਬਣਿਆ ਹੋਇਆ। ਫ੍ਰੀ ਕੁੱਕਰ ਤੁਹਾਨੂੰ ਗਿਫਟ ਦਿੱਤੇ ਜਾਣਗੇ ਜੀ। ਲੈ ਦੱਸੋ ਕੋਲੀ ਦਾ ਕੀ ਕਸੂਰ ਸੀ? ਪੈਂਟ ਤੁਸੀਂ ਆਪ ਲਾਉਣੀ ਕਿ ਮੈਂ ਲਾਵਾਂ? ਇਧਰ ਇਹਨੇ ਕੇਅਰ ਕੀਤਾ ਹੋਇਆ, ਉਧਰ ਅਰਸ਼ ਭਾਜੀ ਨੇ। ਦੱਸ ਦੇ ਕੋਈ ਹੱਲ ਵੇ, ਬੱਸੋਂ ਬਾਹਰ ਗੱਲ ਵੇ। ਪਰਫੈਕਟ ਐਗਜ਼ਾਮਪਲ ਆਫ ਕਿ ਲਿਰਿਕਸ ਮੈਟਰ ਨਹੀਂ ਕਰਦੇ। ਜੇ ਤੁਸੀਂ ਆਪਣੀ ਆਈ ਤੇ ਅਜੇ ਤੱਕ ਕਿਸੇ ਵੀ ਚੰਗੇ ਗਾਣੇ ਦੀ ਮਾਚ ਹੋ ਸਕਦੇ ਹੋ। ਥੋੜਾ ਜਿਹਾ ਸਾਈਡ ਤੇ ਤੂੰ ਮੇਰੇ ਨਾਲ ਚੱਲ ਵੇ। ਆਪ ਮੁੰਬਈ ਆਨੇ ਵਾਲੀ ਟ੍ਰੇਨ ਕੇ ਨੀਚੇ ਆ ਸਕਦੇ ਹੋ। ਰਨ
ਤੂੰ ਸਸਤੇ ਦੀ ਮਾਰ ਟੋਈ ਦਰਸ਼ਨਾਂ ਨੂੰ ਮਹਿੰਗਾ ਰਹਿੰਦੇ ਅਸੀਂ ਸਾਰ ਲਾਂਗੇ ਸਾਨੂੰ ਕੋਈ ਚੱਕਰ ਨਹੀਂ ਰੱਖਿਆ ਨਹੀਂ ਯਾਦ ਨਹੀਂ ਜਵਾਬ ਜਿੱਥੇ ਰੱਖਿਆ ਥੋੜਾ ਚਿਰ ਮੇਰਾ ਵੀਰ ਹੋਰ ਰੁਕ ਜਾ ਜਿਹੜੇ ਸਾਹਮਣੇ ਤੂੰ ਹਾਈਟ ਫੜੀ ਆ ਨਾ ਨਾਸਾ ਵਾਲੇ ਆਪਣੇ ਸਪੇਸ ਸੈਂਟਰ ਤੇ ਜਲਦੀ ਤੇਰੇ ਕੋਲ ਟਾਕੀ ਮਰਾਇਆ ਕਰਨਗੇ ਮੰਗੇ ਚੰਦਰਾ ਦੀ ਜੁੜੀ ਇਹੋ ਮਸਲਾ ਜਗਾਵਾਂਗੇ ਉਂਗਲ ਦਿੱਤੀ ਸੀ ਪਰ ਤੂੰ ਹੁਣ ਬਾਂਹ ਲੈ ਕੇ ਰਹਿਣੀ ਤੇ ਮੈਂ ਤਾਂ ਅੰਦਰ ਪਾ ਕੇ ਖੋਲ ਵੀ ਦੇਣੀ ਆ ਜੇ ਕਿਸੇ ਭੈਣ ਚੋਦ ਨੂੰ ਚੁਭਦੇ ਆ ਨਾ ਤਾਂ ਸਿੱਧਾ ਸਾਹਮਣੇ ਆ ਕੇ ਟੱਕਰਿਓ ਭੈਣ ਦੇ ਲੱਤ ਧਰ ਕੇ ਪਾਲ ਦੂ ਭੈਣ ਇਹਨਾਂ ਨੂੰ ਗੋਲਗੱਪੇ ਤਾਂ ਕਹਿ ਕੇ ਲੈ ਗਏ ਆ ਨਾ ਬਾਕੀਆਂ ਦਾ ਪਤਾ ਨਹੀਂ ਪਰ ਜੀ ਸਟਾਰ ਦੀ ਪੈਂਟ ਪਾਉਣ ਵਾਲੇ ਨੂੰ ਮੇਰੀ ਇੱਕ ਹੀ ਬੇਨਤੀ ਆ ਲੜਾਈ ਮੇਰੇ ਵੀਰ ਦੋ ਦਿਨ ਲੇਟ ਰੱਖ ਲਾਂਗੇ ਤੂੰ ਪਹਿਲਾਂ ਗੁਲੂਕੋਸ ਲਵਾ ਕੇ ਆ ਇਹੋ ਜਿਹੇ ਬੰਦੇ ਲੜਾਈ ਕਰਨ ਜਾਣ ਤਾਂ ਕਰੋ ਪਹਿਲਾਂ ਹੀ ਦੋ ਟੀ-ਸ਼ਰਟਾਂ ਲੈ ਕੇ ਜਾਂਦੇ ਪਤਾ ਹੈ ਨਾ ਸਾਲੀ ਇੱਕ ਤਾਂ ਪਟਨੀ ਆ ਫੋਨ ਫੋਨ ਤੇ ਤੁਸੀਂ ਹਜੇ ਤੱਕ ਬੁੜੀਆਂ ਡਰਾਈਆਂ ਉਹ ਵਿਚਾਰੀ ਮਾਤੜ ਕੁੜੀ ਡਰਾਈ ਹੈ ਸਿਰਫ ਫੁੱਫੜ ਹੈ ਇਹੋ ਜਿਹਾ ਕਲੋਜ਼ ਕਰ ਫੇਰੂੰਗਾ ਸਾਰੀ ਜ਼ਿੰਦਗੀ ਯਾਦ ਰੱਖੂੰਗਾ ਭਰਾ ਮੇਰੇ ਲਾਗੇ ਦੀ ਦਵਾਈ ਲੈ ਲਾ ਸਾਲਾ ਮੈਜਨਬੂ ਦਾ ਭਾਂਜਾ ਜਾ ਕਰਦਾ ਕੀ ਆ ਬੇਬੇ ਲੋਕ ਮੈਨੂੰ ਬਹੁਤ ਚੰਗਾ ਮਾੜਾ ਬੋਲਦੇ ਆ ਹਾਂ ਆਹੋ ਤੇਰੀ ਵੀਡੀਓ ਚੱਕ ਕੇ ਕੌਣ ਚਲਾਉਣਾ ਸਾਲਾ ਦੋ ਦੋ ਕੁੜੀਆਂ ਦੀ ਫੇਕ ਆਈਡੀ ਬਣਾ ਕੇ ਆਪਣੀ ਆਈਡੀ ਥੱਲੇ ਆਪ ਹੀ ਕਮੈਂਟ ਕਰਨ ਲੱਗਾ ਹੁੰਦਾ ਨਾਲੇ 16 ਜੂਨ ਨੂੰ ਟਾਈਮ ਨਾ ਵਿਸ਼ ਕਰਦੇ ਘਰ ਨਹੀਂ ਪਤਾ ਤਾਂ 16 ਜੂਨ ਨੂੰ ਕੀ ਹੁੰਦਾ ਗੂਗਲ ਕਰ ਲਈ ਮੈਂ ਆਸਕ ਯੂ ਸਮਥਿੰਗ ਪੁੱਛ ਲੋਕੀ ਮੈਨੂੰ ਕਹਿੰਦੇ ਆ ਤੂੰ ਫੀਨ ਖਾਨਾ ਆ ਓ ਨਿੰਜਾ ਥੋੜੀ ਪਹਿਲਾਂ ਮੰਮੀ ਦੀ ਸੁਰਖੀ ਤਾਂ ਵਾਪਸ ਕਰਕੇ ਆ ਅਗਲੀ ਨੇ ਵਿਆਹ ਤੇ ਜਾਣਾ ਸਾਲ ਦੀ ਸ਼ਕਲ ਹੀ ਐਵੇਂ ਲੱਗਦੀ ਜਿਵੇਂ ਮੋਮਸ ਚ ਐਕਸਟਰਾ ਸਟਫ ਭਰਿਆ ਹੁੰਦਾ ਵਾਹਿਗੁਰੂ ਨਾ ਇਹੋ ਜਿਹਾ ਕੋਈ ਕੰਮ ਕਰਾਵੇ ਮਾਵਾਂ ਭੈਣਾਂ ਦੀਆਂ ਵੀਡੀਓ ਪਾਉਣੀਆਂ ਇੰਸਟਾਗ੍ਰਾਮ ਤੇ ਮੂੰਹ ਚ ਥੁੱਕ ਸੁੱਟ ਕੇ ਗੱਲ ਕਰ ਸਾਲਾ ਮੇਰਾ ਘਰ ਵੀ ਆਪਣੇ ਵਰਗਾ ਕਲਰਫੁਲ ਬਣਾਈ ਫਿਰਦਾ ਉਹ ਹੈਗੀ ਬਾਰਬੀ ਤੇ ਹੈਗਾ ਬਾਰਬਾ ਘਟੀਆ ਬੰਦਾ ਦਾ ਸਿਰੇ ਦਾ ਤੇ ਲੋਕ ਇਹਨੂੰ ਸਪੋਰਟ ਕਰੀ ਜਾਂਦੇ ਆ ਭਰਾਵੋ ਸ਼ਰਮ ਕਰ ਲੋ ਥੋੜੇ ਟਾਈਮ ਨੂੰ ਤੁਹਾਡੀਆਂ ਭੈਣਾਂ ਦੀਆਂ ਚੱਕ ਕੇ ਵੀਡੀਓ ਪਾਉਣੀਆਂ ਨੇ ਜਿਹੜੇ ਮੈਨੂੰ ਦੇਖਦੇ ਆ ਨਾ ਉਹਨਾਂ ਨੂੰ ਪਤਾ ਕਿ ਆਪਣੀ ਭੈਣਾਂ ਤੇ ਮਾਵਾਂ ਨੂੰ ਕਿਵੇਂ ਸਮਝਾਉਣਾ ਕਿ ਇੰਟਰਨੈਟ ਤੇ ਕਿਵੇਂ ਆਓ ਤੇ ਉਹਨਾਂ ਦੀ ਭੈਣਾਂ ਮੇਰੀ ਵੀ ਭੈਣਾਂ ਹੀ ਆ ਤੂੰ ਆਪਣੀ ਖਿਆ ਕਰ ਇਹੋ ਜਿਹਾ ਬੰਦਾ ਛੋਟੇ ਨੂੰ ਸੋਚਦਾ ਹੁੰਦਾ ਕਿ ਕਾਸ਼ ਮੇਰਾ ਲੰਬਾ ਹੁੰਦਾ ਮੈਂ ਮਰੋੜ ਕੇ ਆਪਣੀ ਚੱਲ ਲੈਂਦਾ ਸਾਲਾ ਇਹੋ ਜਿਹਾ ਗੰਡੋਇਆਂ ਤੋਂ ਜੈਲਸੀ ਕਰ ਰਿਹਾ ਹੁੰਦਾ ਕਿ ਭਰਾਵਾ ਤੁਹਾਡਾ ਸਹੀ ਆ ਆਪਣੀ ਲਈ ਚੱਲੋ ਜੇ ਭੈਣ ਦੀ ਮੈਂ ਵੀਡੀਓ ਪਾਉਣਾ ਇੱਕ ਗੱਲ ਕਹਾਂ ਮੈਂ ਨਾ ਉਸ ਬੰਦੇ ਦਾ ਨਾਮ ਨਹੀਂ ਲੈਣਾ ਚਾਹੁੰਦੀ ਆ 5000 ਹੀ ਕਿਉਂ ਨਾ ਹੋਵੇ ਪਰ ਮੈਂ ਉਸ ਗਰੀਬਾਂ ਦੀ ਜੈਸਮਿਨ ਸੈਂਡਲਸ ਸ਼ੂਟਆਊਟ ਦਮੀ ਨਾ ਜਿਹੜੇ ਉਹਦੇ ਉਹ ਵਿਚਾਰੀ ਅੱਗੇ ਬੋਲਦੀ ਨਹੀਂ ਇਹਨੇ ਮੇਰੇ ਸਾਲ ਨੇ ਨਾ ਫਾਇਦਾ ਚੱਕਿਆ ਹੋਇਆਗਾ ਤੇਰੀ ਆ ਭੈਣ ਕੀ ਬੋਲਦੀ ਹੈ ਉਹ ਵੀ ਸੁਣ ਕੇ ਜਾਈ ਅਕਸਰ ਰੋਸਟਰਸ ਦੀ ਗੱਲ ਕਰਦੀਆਂ ਭਾਵੇਂ ਉਹ ਫਰੈਸ਼ੀ ਕੈਨੇਡੀਅਨ ਹੈ ਜਿਨ੍ਹਾਂ ਦੇ ਮੈਂ ਰੋਸਟ ਦੇਖਦੀ ਹਾਂ ਜਦੋਂ ਵੀ ਮੈਂ ਫ੍ਰੀ ਹੁੰਦੀ ਹਾਂ ਨਾ ਮਤਲਬ ਮਿਲਦੀ ਆ ਉਸ ਚੀਜ਼ ਤੋਂ ਮੈਂ ਵਲੌਗਸ ਨਹੀਂ ਦੇਖਦੀ ਮੈਂ ਰੋਸਟ ਦੇਖਦੀ ਹਾਂ ਇੱਕ ਤਾਂ ਉਹਦੇ ਵਿੱਚ ਪਤਾ ਲੱਗਦਾ ਆ ਡੈਡੀ ਕੋਲ ਤਾਂ ਬੇਇੱਜ਼ਤੀ ਕਰਾਈ ਸੀ ਹੁਣ ਭੈਣ ਕੋਲ ਵੀ ਕਰਾ ਲਈ ਸੋਖੀ ਆ ਜੂ ਜੇ ਤੂੰ ਹੁਣ ਅਗਲੀ ਵਾਰ ਬੋਲਿਆ ਨਾ ਤਾਂ ਲਿਖਾ ਕੇ ਲੈ ਲੈ ਇਹੋ ਜਿਹਾ ਰੋਸਟ ਕਰੂ ਪਿੰਡ ਵਾਲੇ ਅਲ ਪਾ ਦੇਣਗੇ ਕਿ ਉਹੀ ਨੇ ਜਿਨ੍ਹਾਂ ਨੂੰ ਮਿਲਿਆ ਸੀ ਖੱਟਾ ਮਿੱਠਾ ਤੇ ਕੌੜਾ ਫਰੈਸ਼ੀ ਹੁੱਡ ਵੱਲੋਂ ਲੋੜਾ ਚਲੋ ਜੀ ਅੱਜ ਦੀ ਵੀਡੀਓ ਚ ਇੰਨਾ ਹੀ ਕਿਵੇਂ ਲੱਗੀ ਤੁਹਾਨੂੰ ਵੀਡੀਓ ਪਲੀਜ਼ ਮੈਨੂੰ ਕਮੈਂਟਾਂ ਵਿੱਚ ਦੱਸ ਦਿਓ ਤੇ ਵੀਡੀਓ ਲਾਈਕ ਰੱਖ ਦਿਓ ਜੀ 15000 ਲਾਈਕ ਕਰ ਦਿਓ ਨਹੀਂ ਤੇ ਤੁਹਾਡੇ ਸੁਪਨੇ ਚ ਢਿੱਲੋ ਪ੍ਰੀਤ ਦੀ ਘਰ ਵਾਲੀ ਆਊ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਬਾਏ ਬਾਏ ਟੇਕ ਕੇਅਰ